इंग्लैंड की धरती तो मंगी सुनिया है रखे भाई तीरा और दस जीव पा रहे हैं मंगी सुनिया है लेकिन इंग्लैंड तो क्या है अभी कुमार दे डांडे की टीमा बहुत जल्दी ग्राउंड दे लागे हैं कुमार दे डांडा है अगला मैच खेला जाएगा तो प्लेयर की रिफ्रेशमेंट दे करने वास्ते फ्रूट की सेवा साडे वीर गोपाल जी ने नैयर साहब ये आए थे लगे उन्हें बहुत बहुत धन्यवाद है जो प्लेयर के वास्ते जिन्होंने फ्रूट हाजिर किया इस मैदान के अंदर रिफ्रेशमेंट आप दर्शकों के पास जो है वो फल फ्रूट बने जा रहे हैं अज का यह खेल मेला एक वक्रता पेश होगी इस मैदान के अंदर बहुत बहुत धन्यवाद आओ अगली पंक्ति गीते भी पाई थी बहुत ही सारे सरकारियों ने सतपाल जी बजाज मुख्य शिकार बने हुए बहुत बहुत स्वागत है बहुत बहुत जीवन सतपाल जी बजाज आदमपुर बहुत बहुत जीवन साढ़े बहुत ही सरकारियों ने मंगी सुनियारा जी यूके तो हरिपुर पिंड जनपाल ने 50,000 रुपए का बहुत बड़ा सहयोग भेजे हुए मंगी सुनियारा जी यूके 50,000 रुपया और नाल विशेषताओं के धन्यवाद साहब सोन सिंह जी लंबड़दार डफर पिंड तो 10,000 रुपया बहुत बड़ा सहयोग भेजे हुए विशेषताओं सरकारी शिक्षक द्वारा बहुत बहुत धन्यवाद साहब सोन सिंह जी सोता लंबा डफर पिंड बड़ा मान सम्मान 10,000 रुपया स्टूडेंट दी और मंगी सुनियारा यूके 50,000 रुपया देवदार सिंह जी बसा 5,000 रुपए का बड़ा सहयोग भेजे हुए बहुत बहुत धन्यवाद इन्होंने मानयोग सरकारी शिक्षित जो बड़ा मान सम्मान भेजे हुए शीतों से मनेजर फकीर सिंह जी सोता साहब सतगुरु सिंह जी सोता साहब बहुत बहुत धन्यवाद सतपाल बजाज जी आदमपुर तो साइड में पहुंचे 2100 रुपए का बड़ा सहयोग भेजे हुए बहुत बहुत धन्यवाद लो भाई साढ़े वीर सरी पूनम जी उन्होंने बहुत बहुत धन्यवाद बड़ा मान सम्मान भेजे हुए अपनी महाबली की सेवा तो बहुत बहुत धन्यवाद श्री पूनम जी उन्होंने और सतपाल बजाज जी आदमपुर 2100 रुपए का बड़ा सहयोग सागरव सिंह जी सबका पंच खेड़ा पट्टी तो 1100 रुपए का बड़ा सहयोग भेजे हुए बहुत बहुत धन्यवाद सर निर्मल सिंह जी सबका मैंबर पंचायत खेड़ा पट्टी 1100 रुपए का बड़ा सहयोग भेजे हुए बहुत बहुत धन्यवाद इन्हें अगले मेजबानी टीम है टांडा तो कुमार अभी तक नहीं पुजिया ग्राउंड आगे टांडा तो कुमार है जल्दी थोड़ी टीम ग्राउंड के आगे पुजन के बाकी रहेगी कारी सरी की टीम के वास्ते 200 रुपए का मान सम्मान परी ब्यूल असेली और मान सम्मान भेजा जा रहा है कारी सरी की टीम के वास्ते आप उस संत बाबा सतपाल सिंह जी के नाम से फाल भी लग रहा है 200 रुपए का मान सम्मान साढ़े वीर कारी सरी की टीम के वास्ते भेजे हुए परी ब्यूल असेली और मान सम्मान भेजे हुए ਮੈਂ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ
ਸਰਦਾਰ ਜਗਰਾਜ ਸਿੰਘ ਜੀ ਪੁੰਨੂ ਮਿਆਰਾ ਵਾਲਾ ਦਾ ਨਿਊਜ਼ੀਲੈਂਡ ਤੋਂ ਬਹੁਤ ਵੱਡਾ ਸਹਿਯੋਗ ਹੈ ਉਹਨਾਂ ਦਾ ਬੇਟਾ ਸੁਖਜਿੰਦਰ ਔਰ ਕਾਕਾ ਸਲਾਮਾ ਜੀ ਪੁੱਜੇ ਹੋਏ ਬਹੁਤ ਬਹੁਤ ਧੰਨਵਾਦ ਵਿਸ਼ੇਸ਼ ਤੌਰ ਤੇ ਸਰ ਜਗਰਾਜ ਸਿੰਘ ਜੀ ਪੁੰਨੂ ਮਿਆਰਾ ਔਰ ਮੁੰਜਿੰਦਰ ਬਾਸੀ ਜੀ ਬਾਤੂ ਵਾਲ ਪਿੰਡ ਵਾਲੇ ਕਲ ਕੀ ਦਰਸੋਜ ਕਰਦਾ ਬੇਟਾ ਨਾਮ ਹੈ ਬੇਟਾ ਮਾਸਨਾ ਪੇਜੋ ਜੀ ਬਹੁਤ ਬਹੁਤ ਧੰਨਵਾਦ ਸਾਰੀ ਨੇ ਸ਼ਕੀਲ ਦਾ ਸਰ ਜਗਰਾਜ ਸਿੰਘ ਜੀ ਪੁੰਨੂ ਮਿਆਰਾ ਤੇ ਮੁੰਜਿੰਦਰ ਬਾਸੀ ਜੀ ਬਾਤੂ ਵਾਲ ਜੋ ਨਿਊਜ਼ੀਲੈਂਡ ਸਿੱਖ ਸੁਪਰੀਮ ਕਾਉਂਸਲ ਦੇ ਸੁਸਾਇਟੀ ਦੇ ਵਿਭਾਗ ਸਕੱਤਰ ਜੀ ਨੇ ਬੜੀ ਜ਼ਿੰਮੇਵਾਰੀ ਸਰ ਜੀ ਸਿੰਘ ਜੀ ਜੇਪੀ ਸਾਹਿਬ ਉਹਨਾਂ ਦਾ ਬੜਾ ਸਹਿਯੋਗ ਕੀ ਦਰਬਾਰ ਜੀ ਉਹਨਾਂ ਦਾ ਬੜਾ ਸਹਿਯੋਗ ਨਾ ਵੀ ਦੇ ਪਾਸੇ ਮੈਦਾਨ ਦੇ ਵਿੱਚ ਸੁਖਚੈਨ ਨਾਲ ਦਾ ਅਗਲੀ ਬੜੀ ਪੌਂਦਾ ਹੋਇਆ ਅਗਲਾ ਜੇ ਟੱਚ ਕਰਦਾ ਹੋਇਆ ਤੇ ਪੁਆਇੰਟ ਦੇਖਦੇ ਵੀ ਜੁੜਦਾ ਹੋਇਆ ਨਾਗਰ ਦੀ ਟੀਮ ਲਈ ਸਹੀ ਗੋਰ ਰਮਨ ਸੁਖਜਿੰਦਰ ਸਿੰਘ ਉਹਨੂੰ ਮਿਆਰਾ ਜਗਰਾਜ ਸਿੰਘ ਦਾ ਬੇਟਾ ਸਾਡੇ ਕੋਲ ਬੜਾ ਧੰਨਵਾਦ ਵਿਸ਼ੇ ਤੌਰ ਤੇ ਜਸਵੰਤ ਖੜਕ ਜੀ ਇਹ ਤਸਵੀਰ ਵੀ ਲਾਉਣਗੇ ਮੈਗਜ਼ੀਨ ਦੇ ਵਿੱਚ ਸੀਜ਼ਨ ਪਿਛਲੇ ਸਾਲ ਸਤੰਬਰ ਤੋਂ ਖੇਡਿਆ ਗਿਆ ਔਰ ਜੋ ਨਿਊਜ਼ੀਲੈਂਡ ਦੇ ਵਿੱਚ ਮੁਕਾਬਲੇ ਖੇਡੇ ਗਏ ਉਹਨਾਂ ਦੀ ਗੱਲ ਹੈ ਇਹ ਉੱਤਮ ਖੇਡ ਕਬੱਡੀ ਦਾ ਮੈਗਜ਼ੀਨ ਜਸਵੰਤ ਖੜਕ ਦਾ ਲਿਖਿਆ ਹੋਇਆ ਹੈ ਹਰੀਪੁਰ ਦੀ ਗੋਲਡੀ ਨੂੰ ਸਮਰਪਿਤ ਕੀਤਾ ਗਿਆ ਗੋਲਡੀ ਦੀ ਤਸਵੀਰ ਇਸ ਮੈਗਜ਼ੀਨ ਦੇ ਵਿੱਚ ਹੈ 50 ਰੁਪਏ ਇਸ ਦੀ ਕੀਮਤ ਹੈ ਦੂਸਰੀ ਵੀਰ ਨੇ ਹਾਸਲ ਕਰਨਾ ਹੋਵੇ ਇਹ ਮੈਗਜ਼ੀਨ ਮਹਾਨ ਬੜੀ ਖਿਡਾਰੀ ਦੀ ਤਸਵੀਰਾਂ ਔਰ ਕਿਹੜਾ ਕਿਹੜੀ ਖੇਡ ਕਰਦੇ ਵਾਸੀ ਖੇਡਿਆ ਕਿਹੜਾ ਕਿੱਥੇ ਦਾ ਵੈਸਾ ਹੈ ਸਾਰੀ ਕਹਾਣੀ ਇਸ ਦੇ ਵਿੱਚ ਅੰਕਿਤ ਕੀਤੀ ਗਈ ਹੈ ਸੋ ਹਰੀ ਪ੍ਰੀ ਗੋਲਡੀ ਨੂੰ ਇਹ ਸਮਰਪਿਤ ਕੀਤਾ ਗਿਆ ਇਸ ਦੀ ਤਸਵੀਰ ਇਸ ਦੇ ਵਿੱਚ ਹੈ ਦੂਸਰੀ ਵੀਰ ਨੇ ਹਾਸਲ ਕਰਨਾ ਹੋਵੇ 50 ਰੁਪਏ ਕੀਮਤ ਹੋਵੇਗੀ ਕਮਰੇ ਵਾਸਤੇ ਖੁਸ਼ੀ ਹੋਵੇਗੀ ਸਾਰੇ ਖਿਡਾਰੀਆਂ ਦਾ ਬਹੁਤ ਬਹੁਤ ਆਪਾਂ ਧੰਨਵਾਦ ਕਰਦੇ ਹਾਂ ਸਾਰੇ ਖਿਡਾਰੀਆਂ ਨੂੰ ਵਿਸ਼ੇ ਤੌਰ ਤੇ ਮਿਹਰਬਾਨੀ ਕਰਕੇ ਸਮਾਨ ਲਗਾ ਹੋਊਗਾ
कराई वाली चीज साफ की जाएगी। मेहरबानी करके सर जी रोज कर पत्थर का माला कटे न्याय मुख से बिल्कुल सामने तालियां मार दे सुना चाहते जी जोरदार। मेरे तो सजे पासे कमाना की टीम है, मेरे तो खबे पासे कीमा पटियाले वाला टाणे की टीम है कि विशेष तौर पर पूछा गया मान पंडित ने खिलाड़ी ने लैस ये टीम बहुत बड़े पदों का प्रदर्शन करेगी। बड़ा तगड़ा मैच है, कोई भी खेल जाएगा इस मैदान में सर। एक पासे बाबा नामदेव कड़ी क्लब को हार है, जिला गुरदासपुर को पूछ रही राजू वर्ग के नौजवान जास वर्ग के गोली वर्ग के शब्द वर्ग के नौजवान गिंदे वर्ग के बेहतरीन खेल का प्रदर्शन करेंगे इस मैदान में। पचहत्तर वर्ग के नौजवान जो है मान कबड्डी के खिलाड़ी और दूसरे पास सारे विस्तार के सुपर खिलाड़ी ने बहुत बड़े पदों का प्रदर्शन हुए इस मैदान के अंदर। तगड़े मैच की शुरुआत तो धीमा प्यार प्यार चौथे मैच के वास्ते गोली हरिपुर कबड्डी का शाह कबड्डी धीमा प्यार होकर ग्राउंड में आगे मेहरबानी करके साढ़े आलमगीर दयालपुर जी अगे इस मैच की गल करेंगे। रजीव सिंह जी अमर उजाला तो कुलदीप सिंह जी खबर सार उजाला तो बहुत बहुत धन्यवाद मीडिया की दुनिया का। हरविंदर सिंह जजराणी वाला कहता भी मैं धंधा चल गई 80 किलो की भरी हुई बोरी चुके दिखावा का बेहतरीन प्रदर्शन है। सो अगला मैच मैदान में शुरू होने जा रहा है सर साथी मैनेजर आलमगीर दयालपुर जी। साउंड वाले भाजी बड़े पीछे कांटा कौन आओ कांटा इधर एक पास एक कमान की टीम है और दूसरे पास एक ही मैदान में टाणी की टीम देख रहा है। ਹਾਂਜੀ ਆਪ ਮੇਨ ਸਟੇਜ ਨੂੰ ਅੱਗੇ ਕਲੀਅਰ ਕਰ ਦਿੰਦੇ ਮਾਈਕ ਤੇ ਜਿਹੜੇ ਸਾਥੀ ਖੜੇ ਨੇ ਉਹਨਾਂ ਨੂੰ ਬੇਨਤੀ ਕਿ ਥੋੜਾ ਜਿਹਾ ਕਬੱਡੀ ਮਾਝੇ ਦੇ ਨੌਜਵਾਨ ਦੀ ਖੇਡ ਮੈਦਾਨ ਵਿੱਚ ਬਹਿ ਚੁੱਕੀ ਹੈ ਜਾਣਾ ਮਤਲਬ ਆਪਣੇ ਹੈ ਰਾਜੂ ਦਾ ਜਿਸ ਨੇ ਕਬੱਡੀ ਪਾਈ ਸੀ ਖੇਡ ਮੈਦਾਨ ਵਿੱਚ ਇੱਕ ਪਾਸੇ ਕੁਲਵਿੰਦਰ ਸਿੰਘ ਕੁੱਦਾ ਕਾਲਜ ਸੀਨੀਅਰ ਦੂਸਰੇ ਪਾਸੇ ਨੇ ਕਿਹੜੀ ਖਿਨਾਵਾਂ ਦਾ ਧਾਈ ਹੈ ਪਰ ਸਲਾਮ ਨੇ ਉਹ ਸ਼ਾਮ ਕਰਾਸੀ ਵਾਲਾ ਟੱਕਰ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਪਰ ਨੰਬਰ ਲੀਡਰ ਦੇ ਖਾਤੇ ਘਮਾਣ ਦੀ ਟੀਮ ਦੇ ਖਾਤੇ ਦੇ ਵਿੱਚ ਇੱਕ ਨੰਬਰ ਦਾ ਵਾਅਦਾ ਹੋ ਚੁੱਕਿਆ ਹੈ। ਐਦਰੇ ਪਾਸੇ ਨਿਕਲੀ ਖੀਆਂ ਵਾਲਾ ਸਾਮੀ ਹੁਣ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਵਿੱਚ ਵਧਿਆ ਹੋਇਆ ਇੱਕ ਪਾਸੇ ਗੇਂਦਾਂ ਦੇ ਦੂਸਰੇ ਪਾਸੇ ਇਹਦੇ ਵਿੱਚ ਜਾਸ ਹੈ ਕਾਉਂਟ ਕੁਝ ਖਾਰੀ ਰੁਕੇ ਵਾਲਾ ਨੂੰ ਬਾਕੀ ਵੀ ਹੋਇਆ ਇਹ ਵੀ ਤਗਾ ਖੇਡਦਾ ਹੈ ਠੀਕ ਹੈ ਮੈਦਾਨ ਦੇ ਵਿੱਚ ਉਹਦੇ ਪਾਸੇ ਹੁਣ ਆਓ ਦੇਖੀ ਵੀ ਖੇਡ ਮੈਦਾਨ ਵਿੱਚ ਕੋਸ਼ਿਸ਼ ਕੀਤੀ ਹੋਈ ਇਹਨੇ ਨੇ ਪਰ ਨੰਬਰ ਲੀਡਰ ਦੇ ਖਾਤੇ ਰੁਕ ਗਿਆ ਬਹੁਤ ਵਧੀਆ ਇਹ ਮੁਕਾਬਲਾ ਖੇਡ ਮੈਦਾਨ ਵਿੱਚ ਚੱਲਦਾ ਹੋਇਆ ਦੋਨਾਂ ਟੀਮਾਂ ਦੇ ਦਰਮਿਆਨ रुकदिया ने ਲੈਣਾ ਇਹ ਚੜਾਵਦੀਆਂ ਕਿ ਜੋਸ਼ ਅਣਖਣ ਭਰੀਆਂ ਹੋਈਆਂ ਜਵਾਨੀਆਂ ਇਹ ਪੰਜਾਬ ਦੀਆਂ ਤਾਸ਼ ਪਰ ਦੋਨੇ ਦੀਆਂ ਰੱਸੀ ਦੇ ਨੌਜਵਾਨ ਦੀ
ਅਗਲੀ ਕਬੱਡੀ ਦਾ ਜਿਹੜੀ ਖੇਡਾਂ ਦਾ ਆਦਮੀ ਸੁੱਖਾ ਤਾਸ਼ਰੀ ਹੈ ਇਹਨੇ ਸੁਲਤਾਨਪੁਰ ਦੇ ਏਰੀਆ ਖਿਡਾਰੀ ਐਸ ਦੇ ਖੇਡ ਮਰਾਦਰੀ ਚ ਬਲਵਿੰਦਰ ਸਿੰਘ ਸੈਦੋਵਲ ਇੱਕ ਪਾਸੇ ਇਹ ਦੂਸਰੇ ਪਾਸੇ ਤਰੋ ਚੰਦ ਸਿੰਘ ਦੀ ਧਾਰੀ ਸਾਹਿਬ ਨੇ ਪਰ ਉਹਦੇ ਪਾਸੇ ਜਾਸ ਸਿੰਘ ਕਿਹਦੀ ਫੁਰ ਗੱਲ ਵੱਖਰੀ ਕਰਦਾ ਹੋਇਆ ਖੇਡ ਮਰਾਦਰੀ ਚ ਬੱਲੇ ਬੱਲੇ ਹੁੰਦੀ ਹੋਈ ਆ ਵਿਖੇ ਬਗਲ ਭਰਨ ਦੀ ਕੋਸ਼ਿਸ਼ ਹੈ ਪਰ ਨਾ ਉਹ ਰੇਟ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਬਚਿੰਦਰ ਸਿੰਘ ਧੀਆ ਕੋਟ ਪਿੰਡ ਹੈ ਬਚਿੰਦਰ ਦਾ ਖਿਡਿਆਰੀ ਗੁਰੂ ਦਾ ਏਰੀਆ नंबर कोशिश की ਸਨਮਾਨ
ਅਗਲੇ ਪਾਸੇ ਦੇਖੀ ਫਰੀਓ ਨੇ ਦੀ ਕਬੱਡੀ ਭਈ ਹਿੱਕੇ ਮੈਦਾਨ ਦੇ ਵਿੱਚ ਸਲਾਮਦੀਨ ਇੱਕ ਪਾਸੇ ਹੈ ਔਰ ਕਹਿੰਦੇ ਵੀ ਪਹਿਲਵਾਨ ਰਵਿੰਦਰ ਹੁਣ ਕੋਸ਼ਿਸ਼ ਕਰਦਾ ਹੈ ਕਿ ਇਹ ਕਪੂਰਥਲੇ ਦੇ ਲੱਖਣ ਦੇ ਪੜਿਆ ਪੈਂਦਾ ਨਾਲ ਹਿੱਕੇ ਮੈਦਾਨ ਦੇ ਵਿੱਚ ਟਕਰਾ ਹੋਇਆ ਅਤੇ ਅਗਾਇਡ ਕਲੀਕੇ ਦੇ ਵੀ ਵੱਡਾ ਪ੍ਰਵਾਹ ਦੀ ਵਿਰੋਧਤਾ ਖੜਾਈ ਨਾ ਹਿੱਕੇ ਮੈਦਾਨ ਦਾ ਸ਼ਿਕਾਰ ਬੰਦਾ ਨਾ ਦਫਾ ਆਪਣੀ ਟੀਮ ਦੇ ਨੰਬਰ ਜੋੜਦਾ ਹੋਇਆ ਅਗਲੇ ਪਾਸੇ ਫਿਰ ਦੇਖੀ ਜੋ ਸੇਰੀ ਕਬੱਡੀ ਸਾਡੀ ਹਰੀਪੁਰ ਸੋਨੀ ਕਨੇਡਾ ਜੀ ਤੇ ਬਿੰਦਾ ਕਨੇਡਾ ਜੀ ਕਹਿੰਦੇ ਪੰਜ ਪੰਜ ਸੌ ਰੁਪਏ ਦਸ ਵਾਸਤੇ ਮਾਨ ਸਨਮਾਨ ਦਿੱਤਾ ਜਾਵੇਗਾ ਖੇਡ ਮੈਦਾਨ ਵਿੱਚ ਮੈਂ ਵਿਸ਼ੇਸ਼ ਤੌਰ ਤੇ ਪ੍ਰਭਾਤ ਬੋਲ ਰਹੀ ਹਾਂ ਜੋ ਵੱਡਾ ਮਾਨ ਸਨਮਾਨ ਕਰਦੇ ਨੇ ਖਿਡਾਰੀਆਂ ਦਾ ਅਗਲੀ ਕਬੱਡੀ ਦਾ ਫਿਰ ਜੁੜੀ ਖੇਡ ਮੈਦਾਨ ਵਿੱਚ ਜਾਣੀ ਜੋੜਾ ਫਿਰ ਕਬੱਡੀ ਪਾਉਂਦੇ ਇਹੋ ਜਿਹਾ ਹੋਇਆ ਹਲਕਾ ਜਿਹਾ ਸਰੀਰ ਕੱਦ ਕਾਠ ਪੱਖੋਂ ਨੌਜਵਾਨ ਦਾ ਕਹਿੰਦੇ ਵੀ ਫਰਤੀ ਦਾ ਆਪਣਾ ਪਪਾ ਦਾ ਇਸ਼ੋਰਾ ਖਿਡਾਰੀ ਧਰਤੀ ਮਾਂ ਨੂੰ ਟੇਕ ਮੱਥਾ ਮਾਰਿਆ ਹੋਇਆ ਹੈ ਖੇਡ ਮੈਦਾਨ ਦੇ ਵਿੱਚ ਹੁਣ ਕਾਹਨ ਨੇ ਕੁਝ ਖਿਡਾਰੀ ਵਾਪਸ ਸਾਰੇ ਨੂੰ ਪ੍ਰਫਰ ਦੇਖੀ ਬਹੁਤ ਬੇਟਾ ਰਾਜੀ ਬਾਇਆ ਜੋ ਹੈ ਖੇਡ ਮੈਦਾਨ ਦੇ ਵਿੱਚ ਚੱਲਦਾ ਹੋਇਆ ਅਗਲਾ ਮੈਚ ਖੇਡਣ ਲਈ ਇੰਦਰਪਾਲ ਬੈਠਾ ਦੀ ਟੀਮ ਤੇ ਸੁੱਖੇ ਘੁੰਸ਼ੋਰ ਵੱਲੋਂ ਤਿਆਰ ਕੀਤੀ ਹੋਈ ਟੀਮ ਅਗਲਾ ਚੌਥਾ ਮੈਚ ਖੇਡਣ ਲਈ ਬਹੁਤ ਜਲਦ ਤਿਆਰ ਹੋ ਕੇ ਮੈਦਾਨ ਦੇ ਵਿੱਚ ਆ ਜਾਣ ਸਾਡੇ ਰਾਵ ਸਿੰਘ ਜੀ ਇੱਥੇ ਵੱਡੀਆਂ ਜ਼ਿੰਮੇਵਾਰੀਆਂ ਤੇ ਸੁੱਖੇ ਘੁੰਸ਼ੋਰ ਦਾ ਵੀ ਧੰਨਵਾਦ ਰਾਵ ਸਿੰਘ ਜੀ ਕਹਿੰਦੇ ਵੀ ਕਰੋ ਪਿੱਛਿਆਂ ਦੇ ਜਿਹਨਾਂ ਕਰਕੇ ਜਿਹਨਾਂ ਟਾਪ ਦੀਆਂ ਟੀਮਾਂ ਪੁੱਜੀਆਂ ਨੇ ਇਧਰਲੇ ਪਾਸੇ ਹੁਣ ਬੱਲੇ ਬਾਏ ਹੋਈ ਚੱਕੇ ਦਾ ਉਤਾਰੀਆਂ ਮਾਰ ਦਿਓ ਆਓ ਤਾਰੀਆਂ ਦਰਸ਼ਕ ਜੀਓ ਇਹ ਹੈ ਸਲਾਮਦੀਨ ਕਿਹਦੀ ਕਾਲੀਦੀਨ ਦਾ ਸਪੁੱਤਰ ਜੋ ਖੇਡ ਮੈਦਾਨ ਵਿੱਚ ਨਾ ਦਫਾ ਆਪਣੀ ਟੀਮ ਦੇ ਖਾਤੇ ਦੇ ਵਿੱਚ ਇੱਕ ਨੰਬਰ ਦਾ ਵਾਅਦਾ ਕਰ ਗਿਆ ਅਗਲੇ ਪਾਸੇ ਖੀਰਾ ਮਾਉਂਦਾ ਕਿਹਦੀ ਗਗਨਦੀਪ ਗੱਗੀ ਕਬੱਡੀ ਪਾਉਂਦਾ ਹੋਇਆ ਬਾਂਟੀ ਨੇ ਕੋਸ਼ਿਸ਼ ਕੀਤੀ ਹੋਈ ਬਗਲ ਭਰਦਾ ਹੋਇਆ ਨੌਜਵਾਨ ਪਰ ਇਧਰਲੇ ਪਾਸੇ ਦੇਖੀ ਵੀ ਗਗਨਦੀਪ ਆਪਣੀ ਟੀਮ ਦੇ ਖਾਤੇ ਨੰਬਰ ਜੋੜਦਾ ਹੋਇਆ ਕਿ ਕੈਂਚੀਆਂ ਕਿਆ ਰੋਕੇਗੀ ਹਮੇ ਪਰ ਫੈਲਾਨੇ ਸੇ ਹਮ ਹੌਸਲੋਂ ਸੇ ਗੁਣਾ ਕਰਤੇ ਹੈ ਹਮ ਹੌਸਲੋਂ ਸੇ ਗੁਣਾ ਕਰਤੇ ਹੈ ਚਾਲੀ ਧੀਰਾ ਕੋਟ ਪਿੰਡ ਦਾ ਨੌਜਵਾਨ ਬਚਿੰਦਰ ਸਿੰਘ ਅਗਲੀ ਕਬੱਡੀ ਪਾਉਂਦਾ ਹੋਇਆ ਮੈਦਾਨ ਵਿੱਚ ਕਿ ਕੋਈ ਰੇਡਰ ਤੋਰ ਸੱਪ ਦੀ ਤੁਰਦਾ ਹੈ ਕੋਈ ਚਾਰ ਹਿਰਨ ਦੀ ਤੁਰਦਾ ਹੈ ਕੋਈ ਖੈ ਕੇ ਨੰਬਰ ਲੈਂਦਾ ਹੈ ਕੋਈ ਟੱਚ ਲਾ ਕੇ ਹੱਥਿਆਂ ਨੂੰ ਉੜਦਾ ਹੈ ਕਿਤੇ ਜੋ ਹੈ ਧਾਰੀਆਂ ਕੰਮ ਕਰ ਜਾਂਦਾ ਹੈ ਕਿਤੇ ਫਾਇਦਾ ਉਸਤਾਦ ਦੇ ਗੁਰਦਾ ਹੈ ਕਿਤੇ ਫਾਇਦਾ ਉਸਤਾਦ ਦੇ ਗੁਰਦਾ ਹੈ ਅਗਲੇ ਪਾਸੇ ਹੁਣ ਅਗਲੀ ਕਬੱਡੀ ਦੇਖੀ ਨੌਜਵਾਨ ਕ੍ਰਿਕਟ ਦੇ ਹਿੱਸੇ ਹੀ ਘੜੀਆਂ ਪਿੰਡ ਹੈ ਨੌਜਵਾਨ ਗੱਭਰੂ ਦਾ ਜੋ ਅਗਲੀ ਹੁਣ ਕਬੱਡੀ ਪਾਉਂਦਾ ਹੋਇਆ ਇਹਨਾਂ ਤੇ ਜਸ ਕੰਨਿਆਂ ਦੇ ਉੱਪਰ ਨੇ ਬਹੁਤ ਵਧੀਆ ਗੇਲਾ ਦੋ ਨੰਬਰ ਤੇ ਔਰ ਨਾਲ ਦੀ ਖੀ ਕਿੰਨਾ ਘਮਾਣ ਪਰ ਉਹਦੇ ਪਾਸੇ ਬਿੰਦਰ ਸੈਂਡੋਵਾਲ ਦੇ ਦੀਵਾਰ ਦੇ ਵਿੱਚ ਇਹ ਨੰਬਰ ਰੇਡ ਦੇ ਖਾਤੇ ਉੱਡਾ ਹੋਇਆ ਕਦੇ ਦੌਲਤ ਦਾ ਮਾਣ ਨਾ ਕਰੀਏ ਜੀ ਸਭ ਮਿਹਨਤ ਦੇ ਕਾਰਨੇ ਨੇ ਇਹ ਵਾਸਤੇ ਸ਼ਰਨ ਅਮੀਰ ਦਰਦ ਇਹ ਵਾਸਤੇ ਪੈਣੇ ਚੰਨ ਵੀ ਤੁਪਾ ਵਿੱਚ ਸਾੜਨੇ ਨੇ ਇਹ ਵਾਸਤੇ ਪੰਛੀ ਭੰਨ ਉਡਾਰੀ ਇਹ ਵਾਸਤੇ ਪੈਣੇ ਕਦੇ ਵੀ ਚਾਰਨੇ ਨੇ ਪੇਟ ਵਾਸਤੇ ਕਿਸਾਨ ਮਿੱਟੀ ਵਿੱਚ ਮਿੱਟੀ ਹੁੰਦਾ ਪੇਟ ਵਾਸਤੇ ਅਰਮਾਨ ਵੀ ਪੈਂਦੇ ਸੁਣੀ ਤੇ ਚਾੜਨੇ ਨੇ ਪੇਟ ਵਾਸਤੇ ਫੌਜੀ ਜਵਾਨ ਲੜਦਾ ਪੇਟ ਵਾਸਤੇ ਪੈਂਦੇ
ਰੋਲੀਆਂ ਅੱਗੇ ਸੀਨੇ ਤਾਰਨੇ ਨੇ ਹੈਪੀ ਗਿਆ ਨਾ ਰੱਬ ਜੀ ਮਿਹਰਬਾਨ ਹੋ ਜਾ ਤੁਸਾਂ ਜਿਹੇ ਕਰੋੜਾਂ ਲੱਖਾਂ ਤਾਰਨੇ ਨੇ ਤੁਸਾਂ ਜਿਹੇ ਕਰੋੜਾਂ ਲੱਖਾਂ ਤਾਰਨੇ ਨੇ ਬਹੁਤ ਤੇਰਾ ਮੈਂ ਚੱਲਾ ਫਿਰ ਜ਼ਬਰਦਸਤ ਇਸ ਵੇਲੇ ਦੋਨਾਂ ਟੀਮਾਂ ਦੇ ਦਰਮਿਆਨ ਹਾਫ ਟਾਈਮ ਹੋ ਚੁੱਕਿਆ ਔਰ ਅਗਲਾ ਮੈਚ ਖੇਡਣ ਲਈ ਦੋਨੋਂ ਟੀਮਾਂ ਸਰਬਾਸੀ ਗੁਰਪ੍ਰੀਤ ਗੋੜੀ ਕਬੱਡੀ ਕਲੱਬ ਹਰੀਪੁਰ ਤੇ ਬਾਬਾ ਸੁਚੈਨ ਦਾਸ ਕਬੱਡੀ ਕਲੱਬ ਸ਼ਾਹਪੁਰ ਦੀਆਂ ਟੀਮਾਂ ਆਓ ਚੱਲ ਮੈਦਾਨ ਦੇ ਵਿੱਚ ਕਮਾਣਾ ਦੇ ਨੰਬਰ ਨੇ 11.5 ਤੇ ਟਾਂਡੇ ਦੇ 14 ਨੰਬਰ ਅੱਜ ਇਸ ਵੇਲੇ ਉੱਪਰ 11.5 ਤੇ 14 ਦਾ ਜੋ ਅੰਕੜਾ ਚੱਲਦਾ ਹੋਇਆ ਬਹੁਤ ਹੀ ਸ਼ਾਨਦਾਰ ਜਿਹੜਾ ਮੈਚ ਇਸ ਵੇਲੇ ਦੋਨਾਂ ਟੀਮਾਂ ਦੇ ਦਰਮਿਆਨ ਸੀਆਈ ਇੰਸਪੈਕਟਰ ਸਾਹਿਬ ਸਰਦਾਰ ਅੰਗਰੇਜ਼ ਸਿੰਘ ਜੀ ਸਾਡੇ ਨਾਲ ਕੁਝ ਪਲਾਂ ਦੇ ਵਿੱਚ ਪਹੁੰਚ ਰਹੇ ਨੇ ਉਹਨਾਂ ਦਾ ਵੀ ਇੱਥੇ ਪਹੁੰਚਦੇ ਸਰਬਾਸੀ ਗੁਰਪ੍ਰੀਤ ਸਿੰਘ ਗੋੜੀ ਜਾਗੇ ਸਪੋਰਟਸ ਕਲੱਬ ਹਰੀਪੁਰ ਵੱਲੋਂ ਸਵਾਗਤ ਕੀਤਾ ਹੈ ਬੱਚਿਆਂ ਦਾ ਖਿਡਾਰੀ ਦਾ ਸਾਡੇ ਬਬਲੀ ਕੁਰਕਸ਼ੇਤਰ ਤੋਂ ਜੋ ਲੁਧਿਆਣਾ ਦੇ ਵਿੱਚ ਨੇ ਉਹਨਾਂ ਦਾ ਬਲਵੀਰ ਸੰਧੂ ਵੀ ਸਹੀ ਪਿੰਡ ਵਾਲੇ